सत श्री अकाल जी सारिआं नूं, मैं तुहाडी कमल खंगूड़ा। सो अज दे ब्लॉग दे विच आपां आ गए हां वैंकूवर। सो अज दा शूट मेरा वैंकूवर दे विच है। सो मैं हुणे थोड़ी देर पहलां मैं पहुंची हां। सरी दे विच इस टाइम तुसी सारा व्यू ऑलमोस्ट सारी बिल्डिंग्स इहदे विचों तुहानूं दिख रही होणगीआं। थोड़े जे सन करके थोड़ा क्लीयर नहीं आ रहा, सो मैं शायद थोड़ा जिहा जद लाइट डाउन हो जाएगी दैन मैं तुहानूं दिखावांगी। इट्स ब्यूटीफुल। अज मैं 2 घंटे पहले ही इत्थे पहुंची सी 7 बजे, तो बैगेज इन्ना लेट हो गया, मतलब बैग 2-3 फ्लाइट्स तो उन्होंने इक्को ही उहदे ते कीता होया सीगा, ते सानूं एडमिंटन दी तो लास्ट बारी आई है, ते उस बाद बहुत टाइम लग गया, ते 1 घंटा दा मैनूं पैकेज चक्कर जी लग गया। जबकि डोमैसटिक फ्लाइट्स दे विच विद इन कैनेडा तो तुहानूं इह चीज़ां नहीं फेस करनियां पैंदियां, राइट अवे बैग आ जांदा। बट यस, अज काफ़ी टाइम लग गया ते निकलदे निकलदे बाहर, एंड दैन वैदर तो चलो इत्थे बहुत ही वधिया सनी जाए। मैं सबे सैलड लेके आई हूँ एज यूजुअल। मैं ज़्यादातर प्रैफर करती हूँ शूट से, क्योंकि मोस्टली ज़्यादातर कुछ ना कुछ फालतू चीज़ें खा हो जाती हैं, लाइक पिज्ज़ा वगैरह बहुत चलता शूट्स के ऊपर। एंड ऐदा नहीं है कि कल हो सकता यही सब खाना पवे, बिकॉज रैंडम भी आप इधर उधर होंगे तो जल्दी जल्दी जो भी ईजली आ जाता अवेलेबल हों उदा खाने। बट यस, अज का दिन मैं फ्री हाँ, मतलब कि अच्छ कोई भी शूट नहीं है, कल है मॉर्निंग के शूट, वो अज का दिन मैं इतने फ्री हाँ। सो हमने मैं कराँगी रेस्ट, आराम कराँगी चिल, क्योंकि अर्ली मॉर्निंग का प्लान है। सो ऑलमोस्ट नियर अबाउट 8 बजे का शायद हो। सो हूँ मैं सोच रही हूँ कि किया जाए, इतने का व्यू देख के ना इन्ना ज़्यादा दिल लग्या पे ना। हूँ थोड़ा जा सन डाउन हो रहा है, तो मैं तुम्हें थोड़ी देर तक दिखाऊंगी। इट्स रियली वेरी ब्यूटीफुल। सो लाइट थोड़ी जी डाउन हो गई है, सन डाउन जा रहा है, तो हूँ तुम वेख सकते हो, तुम वो देख रहे हो सेंटर दे विच, हम कहना जूम थोड़ा जहा, मैं तुम्हें जूम करके दिखा देनी हूँ। एंड नीचे अज का शूट थोड़ी देर तक शुरू होने वाला, यानी कि मेकअप आर्टिस्ट आने वाले हैं। सो असी मेकअप शुरू करांगे, तो मैं इस टाइम अपनी कॉफ़ी की भी वेट कर रही हूँ। थोड़ा जा लेट हो गया अज का शूट, बट इट्स ओके, क्योंकि साडा पूरा दिन का शूट है तो शाम तक हो जाएगा कंप्लीट। अज थोड़ी जी गर्मी हो थोड़ी वध गई है, सो मैं पता नहीं बाहर किन्नी कि ज़्यादा होएगी, अंदर तो हले इन्ना पता नहीं लग रहा, बट ठीक है। शूट ज़्यादातर इनडोर ही है, सो ठीक रहेगा। ये हैगी अज की फर्स्ट लुक, सो मैं थोड़े हमने जी शेयर कर रही हूँ। सो ये सूट है, तो मैं होर फोटो जरूर यदियाँ क्लिक करांगी, एंड मे बी वो मैं ये ऐड करांगी। सो हमने असी फर्स्ट लोकेशन ही निकल रहे हैं, एंड थोड़े जे लेट हो गए हैं, बिकॉज थोड़ा जा यू नो टाइम लग ही जाता शूट, तो हमेशा एक्चुअली कभी भी ना टाइम के अकॉर्डिंगली नहीं चलता हूँ। सो थोड़ा जा हो जाता कि हमेशा लेट हो जाता है, एंड वी आर रेडी टू गो। सो फर्स्ट लोकेशन तो जाके थोड़ा मैं अपडेट करांगी। हैलो गाइज, आई एम बैक, तो हूँ असी लोकेशन से सी, तो हमने एक पहला शॉट होकर हटिया, तो साड़ी ना टीम का एक बंदा जिहड़ा बिल्कुल काम नहीं कर रहा, असी सारे उन्होंने देखी जा रहे हो, जब तो सुता ही पाया, मतलब उन्होंने असी कितनी बार कह लिया कि थोड़ा बहुत हेल्प करा दे, बट नहीं, मैं तुम्हें हमने विखानी हूँ कौन है। आगे वह साहब जी जिहड़े बैठे ने, इन्हों थोड़ी जी लाइटिंग से हेल्प करा दो, सैटिंग सुटिंग से, बट ये महाशय जी उठ ही नहीं रहे। इन्हों का नाम है जी पेयर सिंह,
ਬੇਰ ਸਿੰਘ ਆਪਣਾ ਨਾਮ ਚੇਂਜ ਕਰ ਗਿਆ ਨਾ, ਲੇਜ਼ੀ ਬੋਏ ਰੱਖ ਲਾ। ਦੇਖ ਲਓ ਜੀ, ਆਹ ਵੇਖੋ ਹੁਣ ਬੇਰ ਜੀ ਥੋੜ੍ਹੀ ਜਿਹੀ ਕਹਿ ਰਹੇ ਨੇ ਵੀ ਮੈਂ ਮਾੜਾ ਜਿਹਾ ਨੈਪ ਲੈ ਲਾਂ ਇੱਕ ਅੱਧੀ, ਫਿਰ ਉਸ ਤੋਂ ਬਾਅਦ ਆਪਾਂ ਸ਼ੂਟ ਕਰਾਂਗੇ। ਪੀਰੋ ਪੀਰੋ ਓਹੋ ਓਹੋ, ਇੰਨਾ ਐਕਸਾਈਟਿਡ ਹੋ ਗਿਆ ਪੀਰੋ। ਅੱਛਾ ਬੇਰ ਬੇਰ, ਓਕੇ ਓਕੇ, ਗੈਟ ਅਪ ਬੇਰ। ਅੱਛਾ ਲੇਜ਼ੀ ਪੁੱਤਾ ਫਿਰ ਇਹ। बहुत ही ज़्यादा गर्मी है, यकीन नहीं करोगे, बहुत ज़्यादा हीट अप होया पे। मतलब बैठना 2 मिनट होने में छां जा के बैठी हाँ, उसे खड़ना भी औखा होया पे। टू मच हॉट है। सो हुण जल्दी जल्दी वेट कर रहे हैं, जो सन डाउन जाए भी मैं लगता नहीं है, काफ़ी टैंपरेचर हाई होया पे है, बट अपन शूट करना ही है। दिस इज़ हाउ वी वर्क। तो सारी टीम बाहर ही है। मैं 2 मिनट वास्ते ही आई सी शॉट करने वास्ते, तो मेरा बुरा हाल हो गया। तुम्हें मेरे फेस भी पता लग रहा होना, इट्स टू मच हॉट। आई होप मेरी आवाज़ भी क्लियर आ रही होगी। तुसी देखते रहो अगे अगे। ਤੁਸੀਂ ਹੁਣੇ ਜਿਹੜਾ ਵੀਡੀਓ ਕਲਿੱਪ ਦੇਖ ਰਹੇ ਸੀਗੇ ਉਹ ਕਲਾਈਮੈਕਸ ਸੀਗਾ ਸੌਂਗ ਦਾ। ਇੰਨੀ ਕੁ ਜ਼ਿਆਦਾ ਗਰਮੀ ਹੋ ਚੁੱਕੀ ਆ, ਈਵਨ ਹੁਣ ਸਨ ਵੀ ਨਹੀਂ ਹੈ, ਮਤਲਬ ਇੰਨੀ ਸਟਿਲ ਬਹੁਤ ਗਰਮੀ ਹੈ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਕੈਨੇਡਾ ਦੇ ਵਿੱਚ ਵੀ ਇੰਨੀ ਗਰਮੀ ਮੈਂ ਕਦੇ ਮਹਿਸੂਸ ਕਰੂੰਗੀ। ਮੈਨੂੰ ਲੱਗਦਾ ਸੀਗਾ ਜਿੱਥੇ ਵੀ ਮੈਂ ਮੋਸਟਲੀ ਜਾਂਦੀ ਸੀ, ਈਵਨ ਟੋਰੋਂਟੋ ਵੀ ਸਮਟਾਈਮਸ ਇੱਦਾਂ ਹੁੰਦਾ ਸੀ, ਗਰਮੀ ਉੱਥੇ ਵੀ ਹੁੰਦੀ ਹੈ, ਪਰ ਇਹ ਵਾਲਾ ਲੈਵਲ ਅੱਜ ਤਾਂ ਥੋੜ੍ਹਾ ਜ਼ਿਆਦਾ ਸੀਗਾ। ਮੈਨੂੰ ਲੱਗਦਾ ਇਹ ਕੈਨੇਡਾ ਦੇ ਵਿੱਚ ਨਾ ਇੱਕ ਸਾਲ ਦੇ ਵਿੱਚ, ਆਈ ਮੀਨ ਸਮਰਸ ਦੇ ਵਿੱਚ ਇੱਕ ਹਫ਼ਤਾ ਹੁੰਦਾ ਜਿਹੜਾ ਦੱਸਿਆ ਜਾਂਦਾ ਕਿ ਵੀ ਬਹੁਤ ਗਰਮੀ ਪੈਂਦੀ ਆ ਪੂਰੇ ਕੈਨੇਡਾ ਦੇ ਵਿੱਚ। ਐਡਮਿੰਟਨ ਕਿੰਨੀ ਵੀ ਦੱਸ ਰਹੇ ਸੀਗੇ ਵੀ ਕਿ ਮੈਨੂੰ ਕੀ ਗਰਮੀ ਬਹੁਤ ਆ, ਬਟ ਕਿਉਂਕਿ ਮੈਂ ਵੈਂਕੂਵਰ ਹਾਂ ਤਾਂ ਨੋਰਮਲੀ ਇੱਥੇ ਸਮਰਸ ਇੱਦਾਂ ਹੀ ਹੁੰਦੀਆਂ ਨੇ, ਬਟ ਇਹ ਉਹੀ ਵੀਕ ਹੈ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਗਰਮੀ ਪੈਂਦੀ ਆ। ਐਂਡ ਅੱਜ ਅਸੀਂ ਸ਼ੂਟ ਕੀਤਾ, ਸਭ ਤੋਂ ਅਜੀਬ ਗੱਲ ਹੈ ਕਿ ਵੈਸੇ ਸਾਡੇ ਸ਼ੂਟ ਮੋਸਟਲੀ ਆਊਟਡੋਰ ਨਹੀਂ ਹੁੰਦੇ, ਮਤਲਬ ਇਨਡੋਰ ਹੀ ਹੁੰਦੇ ਜ਼ਿਆਦਾਤਰ, ਜਾਂ ਕਿਸੇ ਹਾਊਸ ਜਾਂ ਕੁਛ ਇੱਦਾਂ ਦੇ ਪਲਾਨ ਆਊਟ ਹੁੰਦੇ ਨੇ, ਬਟ ਇਸ ਵਾਰ ਸਾਰਾ ਸ਼ੂਟ ਆਊਟਡੋਰ ਸੀ ਐਂਡ ਗਰਮੀ ਪੂਰੀ ਟੀਮ ਦਾ ਬੁਰਾ ਹਾਲ ਹੋ ਗਿਆ। ਮਤਲਬ ਕਿ ਸਾਰੇ ਡਾਇਰੈਕਟ, ਕੈਮਰਾ ਅਤੇ ਜਿੰਨੇ ਵੀ ਆਪਣੇ ਸੀਗੀ ਟੀਮ ਸਾਰੀ, ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀਗਾ, ਬਟ ਬਹੁਤ ਹੀ ਜ਼ਿਆਦਾ ਸਾਰੇ ਮਿਹਨਤ ਕਰ ਰਹੇ ਨੇ। ਤੁਸੀਂ ਇਹ ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ, ਬਿਕੋਜ਼ ਸਾਰਿਆਂ ਦੀ ਬਹੁਤ ਮਿਹਨਤ ਲੱਗੀ ਹੈ। ਅਸੀਂ ਲਿਟਰਲੀ ਪੂਰਾ ਦਿਨ, ਸਾਨੂੰ ਪਤਾ ਅੱਜ ਕਿੱਦਾਂ ਅਸੀਂ ਸਫ਼ਰ ਕੀਤਾ, ਬਿਕੋਜ਼ ਕੋਈ ਜਿੰਨਾ ਮਰਜ਼ੀ ਪਾਣੀ ਪੀ ਲਓ, ਜਿੰਨਾ ਮਰਜ਼ੀ ਅਸੀਂ ਕਿੰਨਾ ਕੁ ਚੀਜ਼ਾਂ ਟਰਾਈ ਕੀਤੀਆਂ ਤਾਂ ਕਿ ਹਾਈਡਰੇਟਿਡ ਰਹੀਏ, ਬਟ ਸਟਿਲ ਇਟ ਵਾਜ਼ ਲਾਈਕ ਕਿ ਅਸੀਂ ਕਦੇ ਵੀ ਬੇਹੋਸ਼ ਹੋ ਜਾਵਾਂਗੇ। ਮੇਰਾ ਪਾਰਟ ਸ਼ੂਟ ਹੋ ਗਿਆ ਸੀਗਾ, ਇਸ ਕਰਕੇ ਮੈਂ ਗੱਡੀ 'ਚ ਆ ਕੇ ਬੈਠ ਗਈ ਹਾਂ, ਕਿਉਂਕਿ ਬਹੁਤ ਗਰਮੀ ਹੈ, ਬਾਹਰ ਬਿਲਕੁਲ ਵੀ ਨਹੀਂ, 2 ਮਿੰਟ ਲਈ ਵੀ ਨਹੀਂ ਖੜਿਆ ਜਾ ਰਿਹਾ ਸੀ, ਜਿੱਦਾਂ ਹੀ ਸ਼ਾਰਟ ਕੰਪਲੀਟ ਕਰ ਰਹੇ ਨਾਲ ਦੀ ਨਾਲ ਗੱਡੀ 'ਚ ਆ ਕੇ ਬੈਠ ਰਹੇ ਹਾਂ। ਆਲਮੋਸਟ 48 ਟੈਂਪਰੇਚਰ ਹੋਇਆ ਹੋਇਆ ਸੀਗਾ, ਸਹੀ ਹਿਸਾਬ ਲਾ ਲਓ ਕਿ ਕਿੰਨੀ ਕੁ ਗਰਮੀ ਹੋਣੀ ਹੈ। ਉੱਪਰੋਂ ਇੱਧਰ ਸਨ ਵੀ ਇੱਦਾਂ ਲੱਗਦਾ ਜਿਵੇਂ ਡਾਇਰੈਕਟ ਹੀ ਹੁੰਦਾ ਪੈਂਦੀ ਹੈ, ਬਿਲਕੁਲ ਸਿੱਧੀ ਤੁਹਾਨੂੰ ਸਨਰੇਜ਼ ਪੈਂਦੀਆਂ ਨੇ, ਉਹ ਵੀ ਉਹਦੇ ਕਰਕੇ ਵੀ ਬਹੁਤ ਹੀ ਜ਼ਿਆਦਾ, ਕਹਿੰਦੇ ਨਾ ਜਿਵੇਂ ਬਹੁਤ ਜ਼ਿਆਦਾ ਚੁੱਭਦੀ ਹੈ ਉਹ ਵਾਲੀ ਗਰਮੀ ਆ। ਬਟ
ਆਲਮੋਸਟ 80% ਸ਼ੂਟ ਕਰ ਚੁੱਕੇ ਹਾਂ ਅਤੇ 20% ਕੁਛ ਪਾਰਟ ਰਹਿ ਗਏ ਨੇ, ਹੁਣ ਅਸੀਂ ਉਹਨਾਂ ਨੂੰ ਸ਼ੂਟ ਕਰਾਂਗੇ ਐਂਡ ਦੈਨ 9 ਵੱਜ ਗਏ ਹੈ ਅਤੇ ਤੁਹਾਨੂੰ ਮੈਂ ਹੁਣੇ ਬਾਹਰ ਦਿਖਾਉਣੀ ਹੈ ਅਤੇ 9 ਵੱਜੇ ਨੇ ਤਾਂ ਪੂਰਾ ਦਿਨ ਖੜ੍ਹਾ ਅਤੇ ਪ੍ਰੋਪਰ ਹਲੇ ਅਸੀਂ 2-3 ਘੰਟੇ ਹੋਰ ਵੀ ਜ਼ਿਆਦਾ ਸ਼ੂਟ ਕਰਨ ਵਾਲੇ ਹਾਂ, ਹਲੇ ਚੱਲ ਲੱਗ ਜਾਣਗੇ ਇੰਨੇ 11-12 ਆਰਾਮ ਨਾਲ ਵੱਜ ਜਾਣਗੇ ਇੱਥੇ। ਤੁਸੀਂ ਵੇਖ ਸਕਦੇ ਹੋ ਨਾ ਕਿੱਦਾਂ ਹੁਣ ਇਸ ਟਾਈਮ ਮੇਨ ਫਾਈਟ ਸੀਨ ਚੱਲਦਾ ਪਿਆ ਐਕਸ਼ਨ ਮੂਵਮੈਂਟ, ਅਤੇ ਇਹਨੂੰ ਕਰਦੇ ਹੋਏ ਆਲਮੋਸਟ ਇਹ 7-8 ਰੀਟੇਕ ਹੋਣਾ, ਅਤੇ ਕਿਉਂਕਿ ਸਾਰਿਆਂ ਦੀ ਕੋਆਰਡੀਨੇਸ਼ਨ ਚਾਹੀਦੀ ਹੁੰਦੀ ਹੈ, ਉਸ ਅਕੋਰਡਿੰਗ ਥੋੜ੍ਹਾ ਟਾਈਮ ਲੱਗ ਜਾਂਦਾ ਸਭ ਕੁਛ ਇਕੱਠੇ ਮੈਨੇਜ ਕਰਨਾ, ਜਦਕਿ ਆਪਣੇ ਕੋਲ ਦੋ ਕੈਮਰਾਜ਼ ਨੇ ਆਲਰੇਡੀ, ਬਟ ਸਟਿਲ ਸਾਰੇ ਪਾਸਿਓਂ ਇਹਨੂੰ ਸ਼ੂਟ ਕਰਨਾ ਅਤੇ ਉਸ ਅਕੋਰਡਿੰਗ ਚੱਲ ਰਿਹਾ। ਐਂਡ ਦਿਨ ਖੜ੍ਹਾ ਇੱਥੇ 9 ਵਜੇ ਨੇ, ਜਿਹੜੇ ਸਪੈਸ਼ਲੀ ਇੰਡੀਆ ਤੋਂ ਵੇਖਣੇ ਤੁਸੀਂ ਹਿਸਾਬ ਲਾ ਲਓ ਕਿ ਇੰਡੀਆ ਦੇ ਵਿੱਚ ਇਸ ਟਾਈਮ ਕਿੱਦਾਂ ਦਾ ਹੁੰਦਾ। ਐਂਡ ਇਸ ਟਾਈਮ ਤਾਂ ਮਤਲਬ ਇੰਡੀਆ 'ਚ ਤਾਂ ਇਸ ਟਾਈਮ ਪੂਰੀ ਰਾਤ ਹੋ ਜਾਂਦੀ ਹੈ, ਪਰ ਇੱਥੇ ਹਾਲੇ ਮੈਨੂੰ ਲੱਗਦਾ 2 ਘੰਟੇ ਵੀ ਇੱਦਾਂ ਹੀ ਰਹਿਣਾ। ਬੜਾ ਵਧੀਆ ਲੱਗਦਾ, ਬੈਸਟ ਪਾਰਟ ਹੈ ਇੱਥੇ ਦੇ ਕੈਨੇਡਾ ਦੀ ਸਮਰਸ ਦਾ, ਤੁਸੀਂ ਵੇਖ ਸਕਦੇ ਹੋ, ਬਟ ਗਰਮੀ ਬਹੁਤ ਹੈ। ਮੋਸਟ ਲਾਸਟ ਸ਼ਾਟ ਹੈ ਹੁਣ, ਐਨਰਜੀ ਟੋਟਲੀ ਗੋਨ, ਮਤਲਬ ਕਿ ਬਿਲਕੁਲ ਹੀ ਟਾਇਰਡ। ਸੋ ਗਾਇਜ਼, ਸੋ ਇਟਸ ਲਾਈਕ ਲਾਸਟ ਸ਼ਾਟ ਹੈ ਅਭੀ। ਓ ਗੋਡ, ਮੈਂ ਹਿੰਦੀ ਮੇਂ ਕੀ ਬਾਤ ਕਰ ਰਹੀ। ਸੋ ਹੁਣ ਲਾਸਟ ਲੋਕੇਸ਼ਨ 'ਤੇ ਪਹੁੰਚ ਗਿਆ, ਇੱਥੇ ਆਪਣਾ ਲਾਸਟ ਸ਼ਾਟ ਹੈ ਅਤੇ ਐਨਰਜੀ ਬਿਲਕੁਲ ਟੋਟਲੀ ਡਾਊਨ ਹੈ, ਬਿਕਾਜ਼ ਸਾਨੂੰ ਆਲਮੋਸਟ ਸਵੇਰ ਦੇ, ਤੁਹਾਨੂੰ ਪਤਾ ਹੀ ਹੈ, ਤੁਸੀਂ ਨਾਲ ਹੀ ਜੁੜੇ ਹੋਏ ਹੋ ਸਵੇਰ ਦੇ, ਤੁਸੀਂ ਪੂਰੇ ਹੁਣੇ ਵੀਡੀਓ ਦੇ ਵਿੱਚ ਦੇਖਦੇ ਆ ਰਹੇ ਹੋ ਕਿ ਕਿੱਦਾਂ ਸਵੇਰ ਤੋਂ ਅਸੀਂ ਸ਼ੂਟ ਕਰ ਰਹੇ ਹਾਂ ਅਤੇ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਟੋਟਲੀ ਟਾਇਰਡ। ਐਂਡ ਹੁਣ ਇਹ ਲਾਸਟ ਸ਼ਾਟ ਹੈ, ਮੈਂ ਤਾਂ ਬੋਲਿਆ ਵੀ ਨਹੀਂ ਜਾ ਰਿਹਾ ਬਿਕਾਜ਼ ਮੈਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਹੈ ਅਤੇ ਮੇਰੀ ਸਵੇਰੇ ਅਰਲੀ ਮੋਰਨਿੰਗ ਹੀ ਫਲਾਈਟ ਹੈ, ਯਾਨੀ ਕਿ 2-3 ਘੰਟੇ ਹੀ ਰਹਿ ਗਏ ਨੇ ਫਲਾਈਟ ਨੂੰ ਵੀ, ਅਤੇ ਇੱਥੇ ਆਲਰੇਡੀ 1 ਵੱਜ ਚੁੱਕਿਆ ਅਤੇ ਮੈਨੂੰ ਲੱਗਦਾ 2 ਵੱਜ ਜਾਣਗੇ ਆਰਾਮ ਨਾਲ। ਸੋ 2 ਘੰਟੇ ਸੋ ਕੇ ਦੈਨ ਨਿਕਲਣਾ ਮੈਂ ਐਡਮਿੰਟਨ ਵਾਸਤੇ, ਬਟ ਅੱਛਾ ਸ਼ੂਟ ਹੋ ਗਿਆ, ਗਾਣਾ ਕਾਫੀ ਜ਼ਿਆਦਾ ਜਿਹਦਾ ਪਲਾਨ ਕੀਤਾ ਸੀ ਆਲਮੋਸਟ ਉੱਦਾਂ ਹੀ ਚੱਲ ਰਿਹਾ, ਬਟ ਟਾਈਮ ਬਹੁਤ ਜ਼ਿਆਦਾ ਲੱਗ ਗਿਆ, ਹੁਣ ਵੀ ਲਾਸਟ ਇਹ ਪਾਰਟ ਸ਼ੂਟ ਕਰਨਾ। ਸੋ ਬਸ ਇਸ ਤੋਂ ਬਾਅਦ ਅਸੀਂ ਫ੍ਰੀ ਹਾਂ, ਸੋ ਆਈਲ ਗੋ ਬੈਕ ਟੂ ਮਾਈ ਹੋਟਲ। ਅਤੇ ਬਹੁਤ ਹੀ ਹੈਕ ਚੱਲਦਾ, ਤੁਹਾਨੂੰ ਜਿੱਦਾਂ ਮੈਂ ਦੱਸਿਆ ਇੱਕ ਦਿਨ ਦਾ ਸ਼ੂਟ, ਯਾਨੀ ਕਿ ਅਸੀਂ ਇੱਕੋ ਦਿਨ ਦੇ ਵਿੱਚ ਸਾਰੀ ਸਟੋਰੀ ਕੰਪਲੀਟ ਕਰਨੀ ਸੀ ਤਾਂ ਬਹੁਤ ਜ਼ਿਆਦਾ ਭੱਜ ਦੌੜ ਹੋ ਜਾਂਦੀ ਹੈ ਜਿਹਦੇ ਕਰਕੇ ਇੱਦਾਂ ਹੋ ਜਾਂਦਾ, ਬਟ ਅੱਛਾ ਸ਼ੂਟ ਹੋ ਗਿਆ, ਅੱਛਾ ਗਾਣਾ ਰਿਕਾਰਡ ਹੋ ਗਿਆ, ਆਈ ਮੀਨ ਟੂ ਸੇ ਸ਼ੂਟ ਹੋ ਗਿਆ। ਐਕਚੁਲੀ ਮੈਂ ਨੀਂਦ ਵਿੱਚ ਆ, ਸੋ ਇੱਦਾਂ ਹੀ ਥੋੜ੍ਹਾ ਜਿਹਾ ਚੱਲੀ ਜਾਂਦਾ ਪਿਆ। ਸੋ ਇਸ ਟਾਈਮ 2 ਵੱਜ ਰਹੇ ਨੇ ਅਤੇ ਸਾਡਾ ਹੁਣ ਇਸ ਟਾਈਮ ਪੈਕਅਪ ਹੋਇਆ ਅਤੇ ਸ਼ੂਟ ਬਹੁਤ ਅੱਛਾ ਹੋ ਗਿਆ, ਪਰ ਮੈਂ ਤੁਹਾਨੂੰ ਦੱਸ ਸਕਦੀ ਕਿ ਮੇਰੀ ਅੱਖਾਂ ਲਿਟਰਲੀ ਖੁੱਲ੍ਹੀ ਰਹੀਆਂ ਸੀ। ਆਈ ਡੋਂਟ ਨੋ ਤੁਹਾਨੂੰ ਆਵਾਜ਼ ਆ ਰਹੀ ਹੈ ਕਿ ਨਹੀਂ, ਬਟ ਯੈਸ ਇਟਸ ਪੈਕਅਪ ਐਂਡ ਨਾਓ ਮੈਂ ਹੋਟਲ ਜਾ ਰਹੀ ਹਾਂ ਅਤੇ ਪੂਰੇ 3 ਘੰਟਿਆਂ ਦੇ ਵਿੱਚ ਮੇਰੀ ਫਲਾਈਟ ਹੈ। ਮੈਨੂੰ ਪਤਾ ਨਹੀਂ ਮੈਂ ਜਾ ਕੇ ਹੁਣ ਮੇਕਅਪ ਰਿਮੂਵ ਚੇਂਜ ਨਾ ਨੂੰ ਕਿ ਐਂਡ ਦੈਨ ਮੈਨੂੰ ਨਹੀਂ ਪਤਾ 2 ਘੰਟੇ ਬਚਣਗੇ, ਸੋਵਾਂਗੀ ਜਾਂ ਬੈਠਾਂਗੀ, ਲੈਟਸ ਸੀ, ਬਟ ਯੈਸ ਮੈਨੂੰ ਲੱਗਦਾ 1 ਘੰਟਾ ਕੁ ਤਾਂ ਸੋ ਲੈਣਾ ਚਾਹੀਦਾ। ਓਕੇ ਗਾਇਜ਼, ਗੁੱਡ ਮਾਰਨਿੰਗ ਐਵਰੀਵਨ। ਸੋ ਆਈ ਐਮ ਗੋਇੰਗ ਬੈਕ ਟੂ ਐਡਮਿੰਟਨ ਆਫਟਰ ਯੂ ਨੋ ਦੈਟ ਕਿ ਕਿੱਦਾਂ ਦਾ ਦਿਨ ਸੀਗਾ ਕੱਲ੍ਹ, ਬਹੁਤ ਜ਼ਿਆਦਾ ਲੇਟ, ਆਲਮੋਸਟ 2 ਵਜੇ ਤੱਕ ਸ਼ੂਟ ਚੱਲੇ ਆ, ਉਸ ਤੋਂ ਬਾਅਦ 3 ਵਜੇ ਤੱਕ ਮੈਨੂੰ ਰਾਤ ਨੂੰ ਟਾਈਮ ਲੱਗ ਗਿਆ, ਸੌਂਦੇ ਸੌਂਦੇ 2 ਘੰਟੇ ਸੋ ਗਿਆ, ਰਾਈਟ ਵੇ ਅਸੀਂ ਇੱਥੇ ਏਅਰਪੋਰਟ ਪਹੁੰਚ ਗਏ ਹਾਂ। ਸੋ ਹੁਣ 1.5 ਘੰਟੇ ਦੀ ਫਲਾਈਟ ਹੈ ਅਤੇ ਵੈਂਕੂਵਰ ਟੂ ਐਡਮਿੰਟਨ, ਅਤੇ ਬਸ ਵੇਟ ਕਰੇ ਅਤੇ ਮੈਂ ਬਹੁਤ ਸਾਰਾ ਸੋਣਾ ਚਾਹੁੰਦੀ ਹਾਂ ਬਿਕਾਜ਼ ਆਮ ਰੀਅਲੀ ਰੀਅਲੀ ਟਾਇਰਡ, ਸੌਣ ਦਾ ਟਾਈਮ ਹੀ ਨਹੀਂ ਮਿਲਿਆ। ਤਾਂ ਤੁਸੀਂ ਇਹ ਗਾਣੇ ਨੂੰ ਜ਼ਰੂਰ ਵੇਖਿਓ, ਅਤੇ ਗਾਣਾ ਬਹੁਤ ਹੀ ਅੱਛਾ ਹੈ, ਖਜ਼ਾਲਾ ਜਿਹੜੇ ਸਿੰਗਰ ਨੇ ਉਹਨਾਂ ਨੇ ਗਾਇਆ ਅਤੇ ਗੁਰਲੇ ਅਖਤਰ ਨੇ ਜਿਹਦੇ ਆਵਾਜ਼ ਦੇ ਵਿੱਚ ਫੀਮੇਲ ਵੋਕਲ ਆ। ਸੋ ਬਹੁਤ ਹੀ ਵਧੀਆ ਸੌਂਗ ਆ, ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏਗਾ। ਥੈਂਕ ਯੂ ਸੋ ਮੱਚ ਫੋਰ ਵਾਚਿੰਗ ਦਿਸ ਵੀਡੀਓ ਐਂਡ ਹੇਅਰ ਵੀ ਆਰ। ਆਲਰਾਈਟ, ਸੋ ਮੈਂ ਤੁਹਾਡੇ ਨਾਲ ਗੱਲਾਂ ਕਰਦੀ ਕਰਦੀ ਨਾ ਐਜ਼ ਯੂਜੂਅਲ ਫਿਰ ਤੋਂ ਗਲਤ ਗੇਟ 'ਤੇ ਨਾ ਚਲੀ ਜਾਵਾਂ। ਸੋ ਮੈਂ ਹੁਣ ਗੇਟ ਆਪਣਾ ਚੈੱਕ ਕਰਾਂਗੀ ਅਤੇ ਫਿਰ ਪਹੁੰਚਦੀ ਆਪਣੇ ਗੇਟ 'ਤੇ। ਥੈਂਕ ਯੂ ਗਾਇਜ਼, ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।